ਸੋ ਸਤਿ ਸ਼੍ਰੀ ਅਕਾਲ ਬੱਚੋ। ਅੱਜ ਆਪਾਂ ਗੱਲ ਕਰਾਂਗੇ ਰੀਡ ਲਾਊਡ ਦੇ ਬਾਰੇ। ਪੀਟੀ ਦੇ ਵਿੱਚ ਰੀਡ ਲਾਊਡ ਦੇ ਸਕੂਲਸ ਵਗੈਰਾ ਕਿੱਥੇ ਜਾਂਦੇ, ਡੀਪ ਐਕਸਪਲੇਨੇਸ਼ਨ ਮੈਂ ਦਊਂਗਾ ਜਿੰਦੇ ਬਾਰੇ। ਸੋ ਸਾਰੇ ਨੇ ਇੰਜੋਏ ਕਰਨੇ ਵੀਡੀਓ ਨੂੰ, ਪਲੀਜ਼ ਧਿਆਨ ਨਾਲ ਦੇਖਿਓ, ਸਾਰੀ ਵੀਡੀਓ ਦੇਖਿਓ, ਬਹੁਤ ਇੰਪੋਰਟੈਂਟ ਗੱਲਾਂ ਤੇ ਇੰਟਰਸਟਿੰਗ ਫੈਕਟਸ ਦੱਸੇ ਹੋਏ ਵਿੱਚ। ਸੋ ਧਿਆਨ ਨਾਲ ਦੇਖਿਓ। ਹਾਂਜੀ ਬੱਚੋ ਆ ਜਾਓ, ਰੀਡ ਲਾਊਡ ਇਨ ਡੈਪਥ ਐਕਸਪਲੇਨੇਸ਼ਨ। ਓਕੇ, ਸਭ ਤੋਂ ਪਹਿਲਾਂ ਬੱਚੋ ਪੀਟੀ ਦਾ ਨਾ ਸਾਨੂੰ ਵੱਲੋਂ ਪ੍ਰੋਵਾਈਡ ਕੀਤਾ ਹੋਇਆ ਇਹ ਚਾਰਟ ਹੈ ਜਿਹੜਾ ਕਿ ਰੀਡ ਲਾਊਡ ਬਾਰੇ ਆਪਾਂ ਥੋੜਾ ਓਵਰਵਿਊ ਦਿੱਤਾ ਵੀ ਰੀਡ ਲਾਊਡ 'ਚ ਚੀਜ਼ਾਂ ਕਿਹੜੀਆਂ ਚੈੱਕ ਹੁੰਦੀਆਂ ਵਾ ਤੇ ਇਹਦੀ ਸਕੋਰਿੰਗ ਜਿਹੜੀ ਹੁੰਦੀ ਆ ਉਹ ਕਿਹਦੇ ਵਿੱਚ ਜਾਂਦੀ ਹੈ ਤੇ ਇਹਦੇ ਵਿੱਚ ਨੰਬਰ ਆਫ ਆਈਟਮਸ ਕਿੰਨੀਆਂ ਹੁੰਦੀਆਂ। ਸਭ ਤੋਂ ਪਹਿਲਾਂ ਰੀਡ ਲਾਊਡ ਦੇਖੋ ਬੱਚੋ, ਰੀਡ ਲਾਊਡ ਦੀ ਜਿਹੜੀ ਨੰਬਰ ਆਫ ਆਈਟਮਸ ਹੁੰਦੀਆਂ 6 to 7 ਹੁੰਦੀਆਂ, ਠੀਕ ਹੈ। ਇਹਦੀ ਸਕੋਰਿੰਗ ਹੁੰਦੀ ਹੈ ਉਹ ਉਹਦੀ ਪਾਰਸ਼ੀਅਲ ਕ੍ਰੈਡਿਟਿੰਗ ਹੁੰਦੀ ਹੈ। ਕਿਹਦੇ ਵਿੱਚ ਕ੍ਰੈਡਿਟਿੰਗ ਹੁੰਦੀ ਹੈ? ਰੀਡਿੰਗ 'ਚ ਤੇ ਸਪੀਕਿੰਗ 'ਚ। ਸਿੰਪਲ ਹੈ ਨਾ ਬੱਚੋ, ਤੁਸੀਂ ਰੀਡ ਕਰਨਾ, ਠੀਕ ਹੈ, ਤੇ ਉਹਨੂੰ ਸਪੀਕ ਕਰਨਾ ਜਿੰਨਾ ਜ਼ਿਆਦਾ ਇਸ ਸੋ ਦੈਟਸ ਵਾਈ ਇਹਦੇ ਵਿੱਚ ਜਿਹੜੇ ਸਕੋਰ ਹੋਣਗੇ ਉਹ ਕੀ 'ਚ ਆਉਣਗੇ? ਉਹ ਰੀਡਿੰਗ ਤੇ ਸਪੀਕਿੰਗ 'ਚ ਆਉਣਗੇ। ਇਹਦੇ ਵਿੱਚ ਕਿਹੜੇ ਪੈਰਾਮੀਟਰਸ ਚੈੱਕ ਹੁੰਦੇ ਆ ਅਕੋਰਡਿੰਗ ਟੂ ਪੀਟੀ? ਇਹਦੇ ਵਿੱਚ ਕੰਟੈਂਟ, ਪ੍ਰੋਨੰਸੀਏਸ਼ਨ ਤੇ ਓਰਲ ਫਲੂਐਂਸੀ ਚੈੱਕ ਹੁੰਦੀ ਹੈ। ਓਕੇ, ਤੇ ਇਹਦੇ ਵਿੱਚ ਗ੍ਰਾਮਰ ਜਾਂ ਫਿਰ ਵੋਕੈਬਲਰੀ ਇਸ ਤੋਂ ਇਲਾਵਾ ਇਹੋ ਜਿਹਾ ਕੋਈ ਵੀ ਚੀਜ਼ਾਂ ਨਹੀਂ ਚੈੱਕ ਹੁੰਦੀਆਂ ਹੈਗੀਆਂ, ਸਿਰਫ ਆਹੀ 3 ਚੀਜ਼ਾਂ ਚੈੱਕ ਹੁੰਦੀਆਂ ਇਹਦੇ ਵਿੱਚ। ਸੋ ਤੁਸੀਂ ਇਹਨਾਂ ਤਿੰਨਾਂ ਉੱਤੇ ਫੋਕਸ ਕਰਨਾ। ਓਕੇ, ਵਾਟ ਯੂ ਨੀਡ ਟੂ ਡੂ, ਸਭ ਤੋਂ ਪਹਿਲਾਂ ਤੁਹਾਨੂੰ ਕਰਨਾ ਕੀ ਚਾਹੀਦਾ? ਸਭ ਤੋਂ ਪਹਿਲਾਂ ਤੁਹਾਨੂੰ ਰੀਡ ਲਾਊਡ ਤੇ ਕਰਨਾ ਕੀ ਚਾਹੀਦਾ? ਫੋਕਸ ਔਨ ਪ੍ਰੋਨੰਸੀਏਸ਼ਨ ਐਂਡ ਓਰਲ ਫਲੂਐਂਸੀ। ਦੇਖੋ ਬੱਚੋ, ਤੁਹਾਨੂੰ ਸਭ ਤੋਂ ਪਹਿਲਾਂ ਨਾ ਆਪਣਾ ਫੋਕਸ ਪ੍ਰੋਨੰਸੀਏਸ਼ਨ ਤੇ ਓਰਲ ਫਲੂਐਂਸੀ 'ਚ ਕਰਨਾ ਚਾਹੀਦਾ। ਹੁਣ ਮੈਂ ਤੁਹਾਨੂੰ ਅੱਗੇ ਐਕਸਪਲੇਨ ਕਰੂੰਗਾ ਪ੍ਰੋਨੰਸੀਏਸ਼ਨ ਦਾ ਮੀਨਿੰਗ ਕੀ ਹੈ। ਪ੍ਰੋਨੰਸੀਏਸ਼ਨ ਦਾ ਮੀਨਿੰਗ ਹੈਗਾ ਸਪੀਕ ਕਲੀਅਰਲੀ ਐਜ਼ ਮਚ ਐਜ਼ ਪੋਸੀਬਲ। ਸਪੀਕ ਕਲੀਅਰਲੀ ਐਜ਼ ਮਚ ਐਜ਼ ਪੋਸੀਬਲ। ਇੱਦਾਂ ਨਾ ਹੋਵੇ ਤੁਸੀਂ ਵਰਡ ਦੇ ਵਿੱਚ ਕੋਈ ਅਲਫਾਬੈਟ ਛੱਡ ਦਿਓ ਜਾਂ ਵਰਡ 'ਚ ਕੋਈ ਵੀ ਇਹੋ ਜਿਹਾ ਲੈਟਰ ਛੱਡ ਦਿਓ ਜਿਹਦੇ ਕਰਕੇ ਤੁਹਾਡੇ, ਜਿਵੇਂ ਕਈ ਬੱਚਿਆਂ ਤੋਂ ਨਾ ਹੈ ਨਾ ਐਸ ਜਾਂ ਈਡੀ ਐਂਡ ਤੇ ਪ੍ਰੋਨਾਊਂਸ ਨਹੀਂ ਕਰਦੇ। ਕਈ ਬੱਚੇ, ਬੜੇ ਬੱਚੇ ਐਸੇ ਈਡੀ ਨੂੰ ਮਿਸ ਕਰ ਦਿੰਦੇ ਆ ਤੇ ਫਿਰ ਉਹਦੇ ਵਿੱਚ ਕੀ ਹੁੰਦਾ ਵਾ, ਉਹਨਾਂ ਦੇ ਪ੍ਰੋਨੰਸੀਏਸ਼ਨ 'ਚ ਜਿਹੜੇ ਸਕੋਰ ਹੁੰਦੇ ਆ ਓਵਰਆਲ ਡਾਊਨ ਹੁੰਦੇ ਆ। ਤੁਸੀਂ ਕੀ ਕਰਨਾ, ਉਹਨਾਂ ਚੀਜ਼ਾਂ ਤੁਸੀਂ ਧਿਆਨ ਰੱਖਣਾ। ਸਾਰੇ ਵਰਡ ਜਿਹੜੇ ਹੋਣਗੇ ਐਸ ਈਡੀ, ਇਹਨਾਂ ਚੀਜ਼ਾਂ ਸਪੈਸ਼ਲੀ ਧਿਆਨ ਰੱਖਣਾ, ਵਿੱਚੋਂ ਕੋਈ ਵਰਡ ਨਹੀਂ ਰਹਿਣਾ ਚਾਹੀਦਾ, ਠੀਕ ਹੈ। ਤੁਸੀਂ ਹਰੇਕ ਲੈਟਰ ਨੂੰ ਧਿਆਨ ਨਾਲ ਦੇਖਣਾ ਤੇ ਉਹਨੂੰ ਪ੍ਰੋਨਾਊਂਸ ਕਰਨਾ ਜਿੰਨਾ ਕਲੀਅਰ ਹੋ ਸਕੇ। ਓਕੇ, ਓਰਲ ਫਲੂਐਂਸੀ। ਓਰਲ ਫਲੂਐਂਸੀ ਦਾ ਮਤਲਬ ਕੀ ਹੈ? ਅਕੋਰਡਿੰਗ ਟੂ ਪੀਟੀ, ਜਿਹੜੇ ਪੀਟੀ ਦੇ ਵਿੱਚ ਪੈਰਾਮੀਟਰਸ ਚੈੱਕ ਕੀਤੇ ਜਾਂਦੇ ਓਰਲ ਫਲੂਐਂਸੀ ਦੇ ਵਿੱਚ ਸਿਰਫ ਆਹੀ 3 ਪੈਰਾਮੀਟਰਸ ਆ ਬੱਚੋ। ਸਭ ਤੋਂ ਪਹਿਲਾ ਹੈਗਾ ਵਾ ਡੋਂਟ ਬੀ ਹੈਜ਼ੀਟੇਟ, ਠੀਕ ਹੈ। ਤੁਸੀਂ ਤੁਹਾਨੂੰ ਹੈਜ਼ੀਟੇਟ ਦਾ ਮਤਲਬ ਡਾਊਟ, ਤੁਹਾਡੇ 'ਚ ਕੋਈ ਡਾਊਟ ਨਹੀਂ ਹੋਣਾ ਚਾਹੀਦਾ ਰਿਪੀਟ ਸੈਂਟੈਂਸ ਕਰਨ ਲੱਗੇ। ਜੇ ਤੁਹਾਡੇ 'ਚ ਕੋਈ ਰੀਡ ਲਾਊਡ ਕਰਨ ਲੱਗੇ, ਜੇ ਤੁਹਾਡੇ 'ਚ ਕੋਈ ਡਾਊਟ ਹੈਗਾ ਰੀਡ ਲਾਊਡ ਕਰਨ ਲੱਗੇ, ਦੈਨ ਤੁਹਾਡੇ ਓਵਰਆਲ ਸਕੋਰ ਡਾਊਨ ਹੋਣਗੇ ਹੀ ਹੋਣਗੇ, ਕਿਉਂਕਿ ਉਹਦੇ ਨਾਲ ਓਰਲ ਫਲੂਐਂਸੀ ਇਫੈਕਟ ਹੁੰਦੀ ਹੈ। ਸੋ ਦੈਟਸ ਵਾਈ, ਠੀਕ ਹੈ। ਤੇ ਨੈਕਸਟ ਹੈਗਾ ਡੋਂਟ ਬੀ ਰੈਪੀਟੇਟਿਵ। ਕਈ ਬੱਚੇ ਰਿਪੀਟ ਕਰਦੇ ਆ ਵਰਡਸ ਨੂੰ, ਜਿਵੇਂ ਕੋਈ ਵਰਡ ਗਲਤ ਉਹਨਾਂ ਨੇ ਬੋਲਤਾ, ਜਿਵੇਂ ਉੱਥੇ ਲਿਖਿਆ ਹੋਇਆ ਸਪੇਸਿਸ, ਤੁਸੀਂ ਉੱਥੇ ਸਪੇਸ ਬੋਲ ਕੇ ਅੱਗੇ ਚਲ ਗਏ, ਬਾਅਦ 'ਚ ਯਾਦ ਆਇਆ ਨਹੀਂ ਉੱਥੇ ਸਪੇਸਿਸ ਲਿਖਿਆ ਹੋਇਆ ਵਾ। ਸੋ ਤੁਸੀਂ ਉੱਥੇ ਜਾ ਕੇ ਦੁਬਾਰਾ ਤੋਂ ਕਰੈਕਟ ਕਰਦੇ ਹੋ, ਫਿਰ ਸਪੇਸਿਸ ਬੋਲਦੇ ਹੋ, ਉਹਦੇ ਨਾਲ ਵੀ ਤੁਹਾਡੀ ਓਰਲ ਫਲੂਐਂਸੀ ਦੇ ਉੱਤੇ ਇਫੈਕਟ ਪੈਂਦਾ, ਤੁਹਾਡੇ ਸਕੋਰ ਡਾਊਨ ਜਾਂਦੇ ਆ। ਓਕੇ, ਤੇ ਨੈਕਸਟ ਹੈਗਾ ਅਵੋਇਡ ਫਾਲਸ ਪੌਜ਼ਸ। ਬੱਚੇ ਜਿੰਨਾ ਜ਼ਿਆਦਾ ਹੋ ਸਕੇ ਤੁਸੀਂ ਓਨਾ ਜ਼ਿਆਦਾ ਫੁੱਲ ਸਟਾਪ ਦੇ ਉੱਤੇ ਤੇ ਕੋਮੇ ਦੇ ਉੱਤੇ ਪੌਜ਼ ਲੈਣਾ। ਮੈਂ ਇਹ ਗੱਲ ਯਾਦ ਰੱਖਿਓ, ਫੁੱਲ ਸਟਾਪ ਦੇ ਉੱਤੇ ਤੇ ਕੋਮੇ ਦੇ ਉੱਤੇ ਪੌਜ਼ ਲੈਣਾ ਤੁਸੀਂ ਜਿੰਨਾ ਜ਼ਿਆਦਾ ਹੋ ਸਕੇ, ਠੀਕ ਹੈ। ਕਈ ਬੱਚੇ ਕੀ ਕਰਦੇ ਆ, ਫਾਲਸ ਪੌਜ਼ਸ ਲੈਂਦੇ ਆ, ਜਿਵੇਂ ਕਿ ਲਾਈਨ ਦੇ ਵਿੱਚ ਕਿਤੇ ਵੀ ਫੁੱਲ ਸਟਾਪ ਨਹੀਂ ਹੈਗਾ ਜਾਂ ਕੋਮਾ ਨਹੀਂ ਹੈਗਾ, ਉਹਨਾਂ ਚੁੱਕ ਕੇ ਉਹਨਾਂ ਨੇ ਪੌਜ਼ ਲੈਣਾ ਤੇ ਨੈਕਸਟ ਹੋ ਜਾਣਾ। ਇਹ ਚੀਜ਼ਾਂ ਟੋਟਲੀ ਗਲਤ ਹੈ ਬੱਚੋ, ਇਹਦੇ ਨਾਲ ਤੁਹਾਡੇ ਸਕੋਰ ਡੈਫੀਨੇਟਲੀ ਡਾਊਨ ਹੋਣਗੇ ਹੀ ਹੋਣਗੇ ਪੀਟੀ ਦੇ ਵਿੱਚ। ਓਕੇ, ਲਾਸਟ ਰਿਮੈਂਬਰੇਬਲ ਥਿੰਗਸ। ਸਪੀਕਿੰਗ ਰੀਡ ਲਾਊਡ ਦੇ ਵਿੱਚ, ਸਪੀਕਿੰਗ ਦੇ ਵਿੱਚ ਤੁਹਾਨੂੰ ਸਪੈਸ਼ਲੀ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ। ਇਟਸ ਆਲ ਅਬਾਊਟ ਸਪੀਕਿੰਗ ਨੈਚੁਰਲੀ, ਨੋਟ ਫਾਸਟ ਬੱਚੋ। ਦੇਖੋ ਸਿੰਪਲ ਜੀ ਗੱਲ ਹੈ, ਤੁਸੀਂ ਜਿੰਨਾ ਜ਼ਿਆਦਾ ਨੈਚੁਰਲ ਬੋਲੋਗੇ ਤੁਹਾਡੇ ਉਨੇ ਹੀ ਜ਼ਿਆਦਾ ਸਕੋਰ ਵਧੀਆ ਆਉਣਗੇ, ਠੀਕ ਹੈ। ਤੁਸੀਂ ਫਾਸਟ ਨਹੀਂ ਬੋਲਣਾ। ਕਦੀ ਇੱਦਾਂ ਹੁੰਦਾ ਤੁਸੀਂ ਫਾਸਟ ਬੋਲਦੇ ਹੋ, ਵਰਡਸ ਸਕਿਪ ਹੋ ਜਾਂਦੇ ਤੁਹਾਡੇ ਤੋਂ, ਉਹ ਫਿਰ ਜਿਹੜੀ ਰਿਕਾਰਡਿੰਗ ਹੁੰਦੀ ਹੈ ਸੌਫਟਵੇਅਰ ਦੀ ਰਿਕਾਰਡਿੰਗ ਨਾਲ ਮੈਚ ਨਹੀਂ ਹੁੰਦੀ, ਦੈਨ ਤੁਹਾਡੇ ਸਕੋਰ ਡਾਊਨ ਹੋ ਜਾਂਦੇ, ਇਹ ਗੱਲ ਹੁੰਦੀ ਹੈ। ਓਕੇ, ਨੈਕਸਟ ਕਰਦੇ ਹਾਂ। ਆਲਵੇਜ਼ ਅਵੋਇਡ। ਬੱਚੇ ਅਵੋਇਡ ਰੱਖਣ ਵਾਲੀਆਂ ਚੀਜ਼ਾਂ ਵਾ, ਤੁਸੀਂ ਇਹਨਾਂ ਚੀਜ਼ਾਂ ਨੂੰ ਹਮੇਸ਼ਾ ਅਵੋਇਡ ਕਰਨਾ ਵਾ। ਫਰੈਗਮੈਂਟਸ ਇਨ ਰੀਡ ਲਾਊਡ। ਕਈ ਬੱਚੇ ਕੀ ਕਰਦੇ ਆ, ਫਰੈਗਮੈਂਟਸ ਦੇ ਵਿੱਚ ਬੋਲਦੇ ਆ ਰੀਡ ਲਾਊਡ, ਸਿੰਗਲ ਵਰਡ ਬੋਲਦੇ ਆ। ਜਦੋਂ ਸਿੰਗਲ ਵਰਡ ਬੋਲਦੇ ਆ ਉਹਨਾਂ ਦੀ ਉਹ ਓਰਲ ਫਲੂਐਂਸੀ ਦੇ ਉੱਤੇ ਇਫੈਕਟ ਪੈਂਦਾ ਵਾ, ਪ੍ਰੋਨੰਸੀਏਸ਼ਨ ਦੇ ਉੱਤੇ ਇਫੈਕਟ ਪੈਂਦਾ ਵਾ, ਠੀਕ ਹੈ, ਤੇ ਉਹਨਾਂ ਸਕੋਰ ਡਾਊਨ ਹੁੰਦੇ ਆ। ਸਪੀਕ ਵਿਦ ਰਾਈਜ਼ ਐਂਡ ਫਾਲ। ਕਈ ਬੱਚੇ ਉਹੀ ਰਾਈਜ਼ ਲੈ ਜਾਣਗੇ ਕਿਸੇ ਵਰਡ ਦੇ ਉੱਤੇ, ਠੀਕ ਹੈ, ਉਹੀ ਫਾਲ ਲੈ ਆਣਗੇ ਆਪਣੀ ਵਾਇਸ ਦੇ ਉੱਤੇ ਕਿਸੇ ਵਰਡ ਦੇ ਉੱਤੇ, ਠੀਕ ਹੈ। ਇਹ ਚੀਜ਼ ਟੋਟਲੀ ਗਲਤ ਆ। ਫੇਕ ਰਾਈਜ਼ ਐਂਡ ਫਾਲਸ ਨਹੀਂ ਲੈ ਕੇ ਆਉਣੇ ਜੀ। ਦੇਖੋ ਤੁਸੀਂ ਵੇਖ ਕੇ ਪੜ੍ਹ ਰਹੇ ਹੋ, ਤੁਹਾਨੂੰ ਇਮੋਸ਼ਨਸ ਦੇ ਬਾਰੇ ਕੀ ਪਤਾ ਇਹਦੇ ਵਿੱਚ, ਤੁਸੀਂ ਜਸਟ ਸਿੰਪਲ ਪੜ੍ਹਨਾ।
ਠੀਕ ਹੈ, ਉਹਦੇ ਵਿੱਚ ਕੋਈ ਰਾਈਜ਼ ਐਂਡ ਫॉल्स ਲਿਆਉਣ ਦੀ ਲੋੜ ਨਹੀਂ, ਠੀਕ ਹੈ। ਵੈਰੀ ਫਾਸਟ, ਮੈਂ ਪਿੱਛੇ ਵੀ ਗੱਲ ਕਰ ਚੁੱਕਾ, ਮੈਂ ਜ਼ਿਆਦਾ ਤੇਜ਼ ਨਹੀਂ ਬੋਲਣਾ। ਸਪੀਕ ਬਰੀਥਲੈਸਲੀ, ਕਈ ਬੱਚੇ ਕੀ ਕਰਦੇ ਆ, ਸਟਾਰਟਿੰਗ ਦੇ ਵਿੱਚ ਬੋਲਦੇ ਆ, ਪਹਿਲੀਆਂ ਦੇ ਵਿੱਚ ਉਹਨਾਂ ਨੇ ਬੋਲਣਾ ਸ਼ੁਰੂ ਕਰਤਾ ਸਾਹ ਲੈ ਕੇ, ਉਸ ਤੋਂ ਬਾਅਦ ਚ ਲਾਸਟ ਦੇ ਵਿੱਚ ਉਦੋਂ ਹੀ ਸਾਹ ਕੱਢਦੇ ਆ ਜਦੋਂ ਰਿਪੀਟ, ਜਦੋਂ ਰੀਡ ਲਾਊਡ ਨਾਲ ਸਾਰਾ ਕੰਪਲੀਟ ਹੋ ਜਾਂਦਾ ਵਾ, ਠੀਕ ਹੈ। ਇਹ ਚੀਜ਼ ਟੋਟਲੀ ਗਲਤ ਹੈ, ਠੀਕ ਹੈ। ਸਪੀਕ ਵਿਦ ਕਰੈਕਸ਼ਨਸ, ਕਈ ਬੱਚੇ ਜਿਵੇਂ ਇੱਥੇ ਕੋਈ ਵੀ ਵਰਡ ਲਿਖਿਆ ਹੋਇਆ ਉਹਨੂੰ ਗਲਤ ਬੋਲਤਾ ਹੈ, ਉਹਨੂੰ ਮਿਸਪਰਨਾਊਂਸ ਕਰਤਾ, ਠੀਕ ਹੈ। ਫਿਰ ਉਹਨਾਂ ਨੂੰ ਅਗਲੇ ਵਰਡ ਤੇ ਆ ਕੇ ਯਾਦ ਆਉਂਦਾ ਵੀ ਇੱਥੇ ਪਿੱਛੇ ਆਹ ਵਰਡ ਲਿਖਿਆ ਸੀਗਾ, ਫਿਰ ਉਹਨੂੰ ਦੁਬਾਰਾ ਤੋਂ ਕਰੈਕਟ ਕਰਦੇ ਆ, ਉਹ ਜੋ ਕਰੈਕਟ ਕਰਦੇ ਆ ਉਹਦੇ ਉਹਨੇ ਜਿਹੜੇ ਸਕੋਰ ਹੈਗੇ ਉਹ ਥੱਲੇ ਚਲੇ ਜਾਂਦੇ ਆ। ਸੋ ਫਰੈਗਮੈਂਟਸ ਇਨ ਰੀਡ ਲਾਊਡ ਹੁਣ ਤੁਹਾਨੂੰ ਮੈਂ ਐਕਸਪਲੇਨ ਕਰੂੰਗਾ ਵੀ ਤੁਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਅਵੋਇਡ ਕਰਨਾ ਵਾ, ਠੀਕ ਹੈ। ਮੈਂ ਦੇਖੋ, ਮੈਂ ਇੱਥੇ ਲਿਖਿਆ ਹੋਇਆ ਐਨ ਪੀਟੀ ਯੂਜ਼ਿੰਗ ਫਰੈਗਮੈਂਟਸ ਇਨ ਰੀਡ ਲਾਊਡ ਮੇ ਲੀਡ ਟੂ ਅ ਲੋਅਰ ਸਕੋਰ ਇਨ ਦਾ ਪ੍ਰੋਨਾਂਸੀਏਸ਼ਨ ਕੈਟਾਗਰੀ। ਬੱਚੋ ਇਹ 'ਚ ਜਿਹੜੀ ਸਭ ਤੋਂ ਪਹਿਲਾਂ ਯਾਦ ਰੱਖਣ ਵਾਲੀ ਗੱਲ ਹੈ ਨਾ, ਲੋਅਰ ਸਕੋਰ ਯੂਜ਼ਿੰਗ ਫਰੈਗਮੈਂਟਸ, ਲੋਅਰ ਸਕੋਰ। ਸਿੰਪਲ ਜੀ ਗੱਲ ਹੈ, ਤੁਸੀਂ ਜਿੰਨੇ ਜ਼ਿਆਦਾ ਫਰੈਗਮੈਂਟਸ ਯੂਜ਼ ਕਰੋਗੇ ਤੁਹਾਡੇ ਸਕੋਰਸ ਉਨੇ ਜ਼ਿਆਦਾ ਲੋ ਆਉਣਗੇ, ਠੀਕ ਹੈ। ਟਰਾਈ ਟੂ ਬੀ ਯੂਜ਼ ਫਲॉलेस, मतलब ਤੁਹਾਡੀ ਕੋਈ ਗਲਤੀ ਨਹੀਂ ਹੋਣੀ ਚਾਹੀਦੀ, ਫਰੈਗਮੈਂਟਲੈਸ। ਤੁਹਾਡਾ ਤੁਸੀਂ ਇਦਾਂ ਨਹੀਂ ਪੜ੍ਹਨਾ। ਦੇਖੋ, ਵੈਕਸੀਨਸ ਵਰਕ ਬਾय training and preparing the body's natural defense, the immune system, ਇਹ ਚੀਜ਼ ਟੋਟਲੀ ਰੋਂਗ ਹੈ ਜੇ ਤੁਸੀਂ ਇਦਾਂ ਬੋਲੋਗੇ, ਇਹ ਚੀਜ਼ ਟੋਟਲੀ ਰੋਂਗ ਹੈ ਤੁਸੀਂ ਇਦਾਂ ਬੋਲੋਗੇ, ਤੁਹਾਡੇ ਸਕੋਰ ਨਹੀਂ ਆਉਣਗੇ। ਓਕੇ, ਨੈਕਸਟ ਦੇਖਦੇ ਹਾਂ। ਹਾਂਜੀ, ਸਪੀਕ ਵਿਦ ਰਾਈਜ਼ ਐਂਡ ਫॉल ऑफ वॉइस, ठीक है। कई बच्चे किवें बोलते हैं, वैक्सीन्स वर्क बाय ट्रेनिंग एंड प्रिपेयरिंग द बॉडीज नेचुरल डिफेंस, द इम्यून सिस्टम टू रिकॉग्नाइज द फाइट ऑफ वायरसेस एंड बैक्टीरिया। बच्चों ये चीज टोटली गलत है, ਇਹ ਚੀਜ਼ ਟੋਟਲੀ ਗਲਤ ਹੈ। ਤੁਸੀਂ ਇੱਕ ਦੇਖੋ, ਸਿੰਪਲ ਦੇਖੋ ਨਾ, ਤੁਸੀਂ ਜੇ ਕਿਸੇ ਨੂੰ ਵੀ ਮਿਲਦੇ ਹੋ ਤੁਸੀਂ ਇਦਾਂ ਤਾਂ ਨਹੀਂ ਕਹੋਗੇ ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਮੈਂ ਪੀਟੀ ਟੀਚਰ ਹਾਂ, ਇਦਾਂ ਟੋਟਲੀ, ਜਾਂ ਮੈਂ ਪੀਟੀ ਟ੍ਰੇਨਰ, ਇਦਾਂ ਇਹ ਚੀਜ਼ ਟੋਟਲੀ ਰੋਂਗ ਹੈ, ਇਹ ਚੀਜ਼ ਟੋਟਲੀ ਰੋਂਗ ਹੈ। ਤੁਸੀਂ ਇਦਾਂ ਨਹੀਂ ਬੋਲੋਗੇ, ਇਦਾਂ ਨਹੀਂ ਬੋਲੋਗੇ ਫਾਈਨਲ ਐਗਜ਼ਾਮ ਦੇ, ਤੁਸੀਂ ਇਦਾਂ ਬੋਲੋਗੇ ਤੁਹਾਡੇ ਸਕੋਰਸ ਡਾਊਨ ਜਾਣਗੇ। ਓਕੇ, ਪਲੀਜ਼ ਇਹਨਾਂ ਚੀਜ਼ਾਂ ਉੱਤੇ ਫੋਕਸ ਕਰਿਓ ਤੁਸੀਂ, ਜਿੱਦਾਂ ਫੋਕਸ ਨਹੀਂ ਕਰਦੇ ਤੁਸੀਂ ਇਹਨਾਂ ਚੀਜ਼ਾਂ ਉੱਤੇ, ਕਿਤੇ ਨਾ ਕਿਤੇ ਜਾ ਕੇ ਤੁਹਾਡੇ ਸਕੋਰ ਡਾਊਨ ਜਾਣਗੇ ਹੀ ਜਾਣਗੇ ਬੱਚੋਂ, ਤੇ ਤੁਹਾਨੂੰ ਦੁਬਾਰਾ ਤੋਂ ਪੇਪਰ ਭਰਨਾ ਪੈ ਸਕਦਾ, ਠੀਕ ਹੈ। ਹੁਣ ਆਪਾਂ ਨੈਕਸਟ ਗੱਲ ਕਰਾਂਗੇ। ਓਕੇ, ਵੈਰੀ ਫਾਸਟ। ਕਈ ਬੱਚੇ ਦੇਖੋ, ਬੱਚੇ ਮੈਂ ਇਹਦੇ ਬਾਰੇ ਪਹਿਲਾਂ ਪੜ੍ਹੋ। ਸਪੀਕਿੰਗ ਵੈਰੀ ਫਾਸਟ in read aloud section of PTE can negatively affect your score। ਸਭ ਤੋਂ ਪਹਿਲਾਂ ਤਾਂ ਆਹ ਗੱਲ ਹੋਗੀ, ਸਪੈਸ਼ਲੀ ਇਨ ਫਲੂਐਂਸੀ ਕੈਟਾਗਰੀ। ਜੇ ਬੜੇ ਬੱਚੇ ਇਦਾਂ ਸੋਚਦੇ ਵੀ ਤੇਜ਼ ਬੋਲਣ ਨਾਲ ਉਹਨਾਂ ਦੀ ਫਲੂਐਂਸੀ ਦੇ ਵਿੱਚ ਸਕੋਰ ਜ਼ਿਆਦਾ ਹੋਣਗੇ, ਬਟ ਇਹ ਚੀਜ਼ ਰੋਂਗ ਹੈ। ਕਿੱਦਾਂ ਰੋਂਗ ਹੈ? ਇਟ ਕੈਨ ਆਲਸੋ ਮੇਕ ਇਟ ਡਿਫਿਕਲਟ ਫॉर ਦਾ ਆਟੋਮੇਟਿਡ ਸਿਸਟਮ। ਜਦੋਂ ਤੁਸੀਂ मतलब कि ਬੋਲੀ ਜਾਣਾ, ਰੁਕਣਾ ਨਹੀਂ ਕਿਤੇ, ਫੁੱਲ ਸਟਾਪ ਤੇ ਰੁਕਣਾ, ਕਿਸੇ ਕੌਮੇ ਤੇ ਰੁਕਣਾ, ਠੀਕ ਹੈ। ਉੱਥੇ ਤੁਹਾਡੇ ਆਟੋਮੇਟਿਡ ਜਿਹੜਾ ਸਿਸਟਮ ਹੁੰਦਾ ਨਾ, ਉਹ ਸੌਫਟਵੇਅਰ ਹੁੰਦਾ, ਠੀਕ ਹੈ, ਉਹਦੇ ਵਾਸਤੇ ਨਾ ਡਿਫਿਕਲਟੀ ਜਨਰੇਟ ਕਰਨੀ ਸ਼ੁਰੂ ਕਰ ਦਿੰਦੇ ਤੁਸੀਂ, ਠੀਕ ਹੈ। ਕਿਤੇ ਨਾ ਕਿਤੇ ਉਹ ਤੁਹਾਡੀ ਆਵਾਜ਼ ਫਿਰ ਕੈਚ ਕਰ ਲੈਂਦਾ, ਕਿਤੇ ਨਾ ਕਿਤੇ ਨਹੀਂ ਕਰਦਾ, ਇਹ ਤੁਹਾਡੇ ਸਕੋਰ ਪ੍ਰੋਪਰ ਨਹੀਂ ਆਉਂਦੇ। ਕਿਉਂ ਨਹੀਂ ਪ੍ਰੋਪਰ ਆਉਂਦੇ? ਕਿਉਂਕਿ ਬੱਚੇ ਇਹ ਚੀਜ਼ ਲੀਡ ਟੂ ਐਰਰਸ, ਇਹ ਚੀਜ਼ ਐਰਰਸ ਜਨਰੇਟ ਕਰਦੀ ਹੈ, ਠੀਕ ਹੈ। ਕਈ ਬੱਚੇ ਕਿੱਦਾਂ ਬੋਲਦੇ ਆ, ਵੈਕਸੀਨਸ ਵਰਕ ਬਾय ट्रेनिंग एंड प्रिपेयरिंग द बॉडीज नेचुरल डिफेंसेस। ਇਹ ਚੀਜ਼ ਨਹੀਂ, ਇਦਾਂ ਨਹੀਂ ਚਾਹੀਦਾ। ਜੇ ਤੁਸੀਂ ਇਦਾਂ ਬੋਲੋਗੇ ਤੁਹਾਡੀ ਗਲਤੀਆਂ ਹੋਣਗੀਆਂ ਹੀ ਹੋਣਗੀਆਂ, ਤੁਸੀਂ ਇਦਾਂ ਨਹੀਂ ਬੋਲਣਾ ਹੈਗਾ। ਤੁਸੀਂ ਟਰਾਈ ਟੂ ਸਪੀਕ ਨੈਚੁਰਲੀ। ਓਕੇ ਓਕੇ, ਸਪੀਕ ਬਰੀਥਲੈਸਲੀ। ਦੇਖੋ, ਕਈ ਬੱਚੇ ਕੀ ਕਰਦੇ ਆ ਹਨਾ, ਉਹਨਾਂ ਨੇ ਇੱਥੋਂ ਦੀ ਸਾਹ ਲਿੱਤਾ, ਠੀਕ ਹੈ, ਉਸ ਤੋਂ ਬਾਅਦ ਚ ਉਹਨਾਂ ਨੇ ਬੋਲੀ ਗਏ, ਇੱਥੇ ਆ ਕੇ ਉਹਨਾਂ ਦਾ ਸਾਹ ਖਤਮ ਹੋ ਗਿਆ, ਉਹਨਾਂ ਨੇ ਫਿਰ ਦੁਬਾਰਾ ਤੋਂ ਸਾਹ ਲਿੱਤਾ, ਫਿਰ ਇੱਥੋਂ ਦੀ ਬੋਲਣਾ ਸ਼ੁਰੂ। ਦੇਖੋ ਬੱਚੇ, ਇੱਥੇ ਇੱਕ ਫਾਲਸ ਪੌਜ਼ ਆ ਗਿਆ ਨਾ, ਜੋ ਤੁਸੀਂ ਇੱਥੇ ਆ ਕੇ ਰੁਕੇ, ਸਾਹ ਲਿੱਤਾ, ਇੱਥੇ ਇੱਕ ਫਾਲਸ ਪੌਜ਼ ਆ ਗਿਆ, ਠੀਕ ਹੈ। ਫॉर एग्जांपल ਕਈ ਬੱਚੇ ਕਿੱਦਾਂ ਬੋਲਦੇ ਆ, vaccines work by training and preparing the body's natural defense, the immune system to recognize fight of viruses and bacteria। ਇਹ ਚੀਜ਼ ਗਲਤ ਹੈ, ਇਦਾਂ ਨਹੀਂ ਬੋਲਣਾ ਤੁਸੀਂ। ਇਦਾਂ ਜੇ ਤੁਸੀਂ ਬੋਲੋਗੇ ਤੁਹਾਡੇ ਸਕੋਰ, ਦੇਖੋ ਬੱਚੋ, ਇੱਕ ਸਿੰਪਲ ਜੀ ਗੱਲ ਹੈ, ਤੁਸੀਂ ਐਜ਼ ਸਿੰਪਲ ਬੋਲਣਾ, ਜਿੰਨਾ ਨੈਚੁਰਲ ਹੋ ਸਕੇ ਉੱਥੇ ਉਨਾ ਬੋਲਣਾ, ਠੀਕ ਹੈ। ਇੱਥੇ ਮੈਂ ਉੱਤੇ ਇੱਕ ਗੱਲ ਵੀ ਲਿਖੀ ਹੋਈ ਹੈ, ਸਪੀਕਿੰਗ ਬਰੀਥਲੈਸਲੀ ਇਨ ਰੀਡ ਲਾਊਡ ਸੈਕਸ਼ਨ ਆਫ ਪੀਟੀ ਕੈਨ ਨੈਗੇਟਿਵਲੀ ਅਫੈਕਟ ਯੂਰ ਸਕੋਰ, ठीक है, नेगेटिवली अफेक्ट योर स्कोर स्पेशली इन फ्लुएंसी एंड प्रोनाउंसिएशन। देखो बच्चों, तुसी थोड़ी फ्लुएंसी ते प्रोनाउंसिएशन चो स्कोर घटणगे क्योंकि जे थोड़ी
ਮੈਂ ਬਹੁਤ ਬੱਚਿਆਂ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਜਿੰਨਾ ਪੜ੍ਹਨਾ ਕਲੀਅਰਲੀ ਪੜ੍ਹੋ, ਠੀਕ ਹੈ। ਇੱਦਾਂ ਨਹੀਂ ਹੈਗਾ ਵੀ ਤੁਸੀਂ ਬੀਥਲੈਸਲੀ ਜਾਂ ਫਿਰ ਵੈਰੀ ਫਾਸਟ, ਜਿਵੇਂ ਮੈਂ ਪਿੱਛੇ ਸੈਕਸ਼ਨਸ ਕਵਰ ਕੀਤੇ ਵੀ ਤੁਸੀਂ ਮੈਂ ਆਪਣੇ ਬੱਚੇ 'ਚ ਗਲਤੀਆਂ ਦੇਖੀਆਂ, ਸੋ ਦੈਟਸ ਵਾਈ ਮੈਂ ਤੁਹਾਡੇ ਨਾਲ ਡਿਸਕਸ ਕਰ ਰਿਹਾ ਵੀ ਤੁਸੀਂ ਇੱਦਾਂ ਨਹੀਂ ਬੋਲਣਾ ਗਾ। ਉਹਨਾਂ ਬੱਚਿਆਂ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੂੰ ਜਦੋਂ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਤੇ ਫਿਰ ਉਹਨਾਂ ਨੂੰ ਔਖਾ ਹੋਇਆ। ਸੋ ਦੈਟਸ ਵਾਈ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਸਾਰੇ ਬੱਚਿਆਂ ਨੂੰ ਜਿੰਨਾ ਨੈਚੁਰਲੀ ਹੋ ਸਕਦਾ ਉਹਨਾਂ ਨੈਚੁਰਲੀ ਬੋਲੋ। ਓਕੇ, ਲਾਸਟ ਸਪੀਕ ਵਿਦ ਕਰੈਕਸ਼ਨਸ। ਬੱਚੋ ਕਈ ਬੱਚੇ ਕਿੱਦਾਂ ਬੋਲਦੇ ਆ, vaccines work by training and preparing the body's natural defense the immune system to recognize and fight off viruses and bacteria if the body। ਬੱਚੋ ਇਹ ਚੀਜ਼ ਗਲਤ ਆ, ਇਹ ਚੀਜ਼ ਗਲਤ ਆ ਟੋਟਲੀ। ਤੁਸੀਂ ਸਿੰਪਲ ਜੀ ਗੱਲ ਹੈ, ਜੇ ਤੁਹਾਨੂੰ ਜੇ ਵਰਡ, ਪਹਿਲੀ ਗੱਲ ਤਾਂ ਇਹ ਕੋਸ਼ਿਸ਼ ਕਰੋ ਆਰਾਮ ਨਾਲ ਉਹਨੂੰ ਦੇਖੋ, ਦੇਖ ਕੇ ਬੈਠ ਕੇ ਪੜ੍ਹੋ, ਠੀਕ ਹੈ। ਜਿਵੇਂ ਸਿੰਪਲੀ ਬੰਦਿਆਂ ਵਾਂਗੂ ਪੜ੍ਹੋ, vaccines work by training and preparing the body's natural defenses the immune system to recognize and fight off viruses and bacteria। ਇਹ ਸਿੰਪਲ ਹੁੰਦਾ, ਸਿੰਪਲ ਐਜ਼ ਨੈਚੁਰਲ ਜਿੰਨਾ ਹੋ ਸਕਦਾ ਇੱਦਾਂ ਬੋਲੋ। ਜੇ ਕਿਤੇ ਵਰਡ ਛੋਟੇ, ਜੇ ਕਿਤੇ ਵਰਡ ਗਲਤ ਬੋਲਿਆ ਜਾਂਦਾ ਨਾ, ਜੇ ਮੰਨ ਕੇ ਚਲੋ ਤੁਸੀਂ ਇੱਥੇ ਵਾਇਰਸਿਸ ਦੀ ਥਾਂ ਤੇ ਵਾਇਰਸ ਬੋਲਦੇ ਹੋ, ਤੁਸੀਂ ਉਸ ਚੀਜ਼ ਨੂੰ ਕੋਈ ਗੱਲ ਨਹੀਂ ਛੱਡ ਦਿਓ, ਤੁਸੀਂ ਨੈਕਸਟ ਮੂਵ ਔਨ ਕਰੋ, ਤੁਸੀਂ ਅਗਲੇ 'ਤੇ ਧਿਆਨ ਦਿਓ। ਤੁਸੀਂ ਉਸ ਨੂੰ ਛੱਡ, ਜਿਹੜਾ ਵਰਡ ਗਲਤ ਹੋ ਗਿਆ ਹੋਊਗਾ ਉਹਨੂੰ ਕਰੈਕਟ ਨਹੀਂ ਕਰਨਾ ਦੁਬਾਰਾ ਤੋਂ। ਜੇ ਤੁਸੀਂ ਕਰੈਕਟ ਕਰਦੇ ਹੋ, ਸਿਸਟਮ ਤੁਹਾਡੇ ਸਿਸਟਮ ਕੈਚ ਕਰਦਾ ਉਹਨਾਂ ਗਲਤੀਆਂ ਨੂੰ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਓਕੇ, ਵਟ ਯੂ ਹੈਵ ਟੂ ਡੂ। ਇੰਨੀਆਂ ਗਲਤੀਆਂ ਹੋਣ ਦੇ ਬਾਵਜੂਦ ਵੀ ਤੁਹਾਨੂੰ ਕੀ ਕਰਨਾ ਚਾਹੀਦਾ ਬੱਚੋ, ਜਿਵੇਂ ਮੈਂ ਪਹਿਲੇ ਹੀ ਰਿਮੈਂਬਰੇਬਲ ਥਿੰਗਸ ਦੇ ਵਿੱਚ ਲਿਖਿਆ। ਓਕੇ, ਵਟ ਯੂ ਹੈਵ ਟੂ ਡੂ, ਯੂ ਹੈਵ ਟੂ ਸਪੀਕ ਨੈਚੁਰਲੀ, ਯੂ ਹੈਵ ਟੂ ਸਪੀਕ ਨੈਚੁਰਲੀ। ਬੱਚੋ ਤੁਹਾਨੂੰ ਜਿੰਨਾ ਜ਼ਿਆਦਾ ਨੈਚੁਰਲ ਹੋ ਸਕੇ ਉਨਾ ਜ਼ਿਆਦਾ ਨੈਚੁਰਲੀ ਬੋਲਣਾ। ਇਹਦੇ ਵਿੱਚ ਦੇਖੋ ਬੱਚੋ, अब मैं इतने कुछ गल्लां लिखी हुई हैं। स्पीकिंग नेचुरली इन रीड आउट सेक्शन ऑफ PTE is important as it can help you to demonstrate your ability to read and speak accurately। read and speak, so that's why reading ਤੇ writing ਚ reading ਤੇ speaking ਚ score ਜਾਂਦੇ, ਠੀਕ ਹੈ, and fluently, ठीक है। उस तो बाद जो it is essential to read the given text aloud as if you are having a conversation with someone। ਇਸ ਚੀਜ਼ ਨੂੰ ਧਿਆਨ ਰੱਖੋ, ਤੁਹਾਨੂੰ ਇੰਨੀ ਕੁ ਉੱਚੀ ਬੋਲਣਾ ਚਾਹੀਦਾ ਰੀਡ ਲਾਊਡ ਵੀ ਜਿਵੇਂ ਤੁਸੀਂ ਕਿਸੇ ਨਾਲ ਨਾ ਗੱਲ ਕਰਦੇ ਪਏ ਹੋ। ਜਦੋਂ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ, ਦੇਖੋ ਆਇਲਸ ਦੇ ਵਿੱਚ ਕੀ ਹੁੰਦਾ, ਹੋਰ ਜਿਹੜੇ ਕੋਈ ਵੀ ਟੈਸਟ ਹੋਵੇ, ਤੁਹਾਡਾ ਵਾਈਵਾ ਹੋਵੇ, ਉਹ 'ਚ ਕੀ ਹੁੰਦਾ, ਤੁਸੀਂ ਕਨਵਰਸੇਸ਼ਨ ਕਰਦੇ ਹੋ ਅਗਲੇ ਬੰਦੇ ਨਾਲ, ਆਪਣੇ ਟੀਚਰ ਨਾਲ ਕਨਵਰਸੇਸ਼ਨ ਕਰਦੇ ਹੋ, ਤੁਹਾਨੂੰ ਇੰਨੀ ਕੁ ਉੱਚੀ ਦਾ ਬੋਲਣਾ ਚਾਹੀਦਾ ਉੱਥੇ ਵੀ ਜਿਵੇਂ ਤੁਸੀਂ ਕਨਵਰਸੇਸ਼ਨ ਕਰ ਰਹੇ ਹੋ ਉੱਥੇ ਕਿਸੇ ਬੰਦੇ ਨਾਲ, ਠੀਕ ਹੈ। ਉਸ ਤੋਂ ਬਾਅਦ ਚੋਂ ਦੇਖੋ ਨੈਕਸਟ ਗੱਲ ਲਿਖੀ ਹੈ, to speak naturally it is important to emphasize the right words and pauses appropriately। pause appropriately, ਕਿਉਂਕਿ ਬੱਚੇ ਤੁਹਾਨੂੰ ਇੱਥੇ pause appropriately ਤਰੀਕੇ ਨਾਲ full stop ਤੇ ਜਾਂ comma ਤੇ pause ਲੈਣਾ ਚਾਹੀਦਾ, ਠੀਕ ਹੈ। this helps to convey the intended meaning as you read the text aloud। pay attention to the meaning of the words and try to convey them naturally। ਓਕੇ, ਇਹਨਾਂ ਚੀਜ਼ਾਂ ਦਾ ਤੁਸੀਂ ਬੱਚੇ ਸਪੈਸ਼ਲੀ ਧਿਆਨ ਰੱਖਣਾ। ਤੁਸੀਂ ਯਾਰ ਦੇਖੋ ਬੱਚੋ, ਤੁਸੀਂ ਜਿੰਨਾ ਜ਼ਿਆਦਾ ਹੋ ਸਕੇ ਨਾ ਉਨਾ ਜ਼ਿਆਦਾ ਉਹਨੂੰ ਨੈਚੁਰਲ ਬੋਲੋ। ਫੁੱਲ ਸਟਾਪ ਤੇ ਕੌਮੇ ਦੇ ਉੱਤੇ ਸਪੈਸ਼ਲੀ ਧਿਆਨ ਰੱਖੋ, ਜਿੱਥੇ ਫੁੱਲ ਸਟਾਪ ਹੈ, ਜਿੱਥੇ ਕੌਮਾ ਹੈ ਉੱਥੇ ਸਪੈਸ਼ਲੀ ਧਿਆਨ ਰੱਖੋ, ਠੀਕ ਹੈ, ਵੀ ਕਿੱਦਾਂ ਬੋਲਣਾ ਹੈ, ਕਿੱਦਾਂ ਨਹੀਂ ਬੋਲਣਾ, ਕਿੱਥੇ ਪੌਜ਼ ਲੈਣਾ, ਕਿੱਥੇ ਨਹੀਂ ਪੌਜ਼ ਲੈਣਾ, ਫਾਲਸ ਪੌਜ਼ਸ ਨਹੀਂ ਲੈਣਗੇ। ਓਕੇ, ਹੁਣ ਮੈਂ ਤੁਹਾਨੂੰ ਬੋਲ ਕੇ ਦਿਖਾਉਂਦਾ ਹੈ ਬੋਲਣਾ ਕਿੱਦਾਂ ਵਾ। ਓਕੇ, ਇੱਕ ਮਿੰਟ 'ਚ ਥੋੜ੍ਹੀਆਂ ਬਹੁਤੀਆਂ ਗਲਤੀਆਂ ਜਿਹੀਆਂ ਮੈਂ ਉਹ ਠੀਕ ਕਰਤਾ। ਓ ਮਾਈ ਗॉड, ਹੁਣ ਤੱਕ ਬੱਚੋ ਆ ਦੋਜ਼ ਲਿਖਿਆ ਵਾ, those pathogens। okay, it will quickly prevent illness when person get vaccinated to risk the infections। okay ਬੱਚੋ, ਇਹਨੂੰ ਕਿੱਦਾਂ ਬੋਲਣਾ ਵਾ, ਇਹਨੂੰ ਤੁਸੀਂ ਬੋਲਣਾ ਵਾ, vaccines work by training and preparing the body's natural defenses the immune system to recognize and fight off viruses and bacteria if the body is exposed to those pathogens later it will be ready to destroy them quickly which prevents illness। when a person gets vaccinated against a disease their risk of infection is also reduced। ਸੌਰੀ ਬੱਚੋ, ਵਿੱਚੋਂ ਖੰਘ ਜਿਹੀ ਆ ਗਈ ਸੀਗੀ। ਚਲੋ ਐਨੀ ਹਾਓ, ਤੁਹਾਨੂੰ ਤਰੀਕਾ ਪਤਾ ਲੱਗ ਗਿਆ ਵੀ ਤੁਸੀਂ ਬੋਲਣਾ ਕਿੱਦਾਂ, ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਵਾ, ਠੀਕ ਹੈ। ਸੋ ਅੱਜ ਲਈ ਇੰਨਾ ਕਿ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਪਲੀਜ਼ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ। ਥੈਂਕ ਯੂ ਸੋ ਮਚ। ਸੋ ਬੱਚੋ ਅੱਜ ਲਈ ਇੰਨਾ ਹੀ। ਮੈਂ ਜਿਹੜੀਆਂ ਚੀਜ਼ਾਂ ਦੇ ਬਾਰੇ ਗੱਲ ਕੀਤੀ ਹੈ ਪ੍ਰੈਜੈਂਟੇਸ਼ਨ ਦੇ ਵਿੱਚ, ਉਹਨਾਂ ਚੀਜ਼ਾਂ ਦੇ ਉੱਤੇ ਤੁਸੀਂ ਵਰਕ ਕਰਨਾ ਹੈ, ਠੀਕ ਹੈ। ਤੁਸੀਂ ਸਪੈਸ਼ਲੀ ਇਸ ਚੀਜ਼ ਦੇ ਉੱਤੇ ਧਿਆਨ ਰੱਖਣਾ ਹੈ। SESED ਬੜੇ ਬੱਚੇ ਹੁੰਦੇ ਇਹਨਾਂ ਚੀਜ਼ਾਂ ਨੂੰ ਬੋਲਦੇ ਨਹੀਂ ਗੇ, ਤੇ ਜਦੋਂ ਇਹਨਾਂ ਚੀਜ਼ਾਂ ਨੂੰ ਬੋਲਦੇ ਨਹੀਂ, ਉਹਨਾਂ ਦੀ ਪ੍ਰੋਨਾਂਸੀਏਸ਼ਨ ਦੇ ਵਿੱਚ ਗਲਤੀ ਹੁੰਦੀ ਹੈ, ਪ੍ਰੋਨਾਂਸੀਏਸ਼ਨ 'ਚ ਸਕੋਰ ਡਾਊਨ ਹੁੰਦੇ ਆ, ਐਜ਼ ਵੈਲ ਐਜ਼ ਤੁਹਾਡੇ ਰੀਡਿੰਗ ਦੇ ਵਿੱਚੋਂ ਵੀ ਸਕੋਰ ਡਾਊਨ ਹੁੰਦੇ ਆ।
ਸੋ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਦੂਸਰੀ ਗੱਲ, ਤੁਸੀਂ ਜਿੰਨਾ ਵੀ ਬੋਲਣਾ ਵਾ ਨੈਚੁਰਲੀ ਬੋਲਣਾ, ਜਿਵੇਂ ਮੈਂ ਪਿੱਛੇ ਦੱਸ ਕੇ ਹਟਿਆ ਮੈਂ ਵੀਡੀਓ ਦੇ ਵਿੱਚ, ਠੀਕ ਹੈ। ਅਪਸ ਐਂਡ ਡਾਊਨਸ ਲਿਆਉਣ ਦੀ ਕੋਈ ਜ਼ਿਆਦਾ ਲੋੜ ਨਹੀਂ ਹੈਗੀ, ਜਿੰਨਾ ਜ਼ਿਆਦਾ ਨੈਚੁਰਲੀ ਹੋ ਸਕਦਾ। ਜਿਵੇਂ ਛੋਟੇ ਹੁੰਦੇ ਬੁੱਕ ਵੇਖ ਕੇ ਪੜ੍ਹਦੇ ਸੀਗੇ, ਦੇਖੋ ਨਾ ਬੱਚੋ, ਰੀਡ ਲਾਊਡ ਇੱਕ 5th 6th ਕਲਾਸ ਦੇ ਬੱਚਿਆਂ ਦਾ ਕੰਮ ਹੈ। 5th 6th ਕਲਾਸ ਦੇ ਬੱਚਿਆਂ ਨੂੰ ਬੁੱਕ ਰੀਡਿੰਗ ਦੇ ਵਿੱਚ ਦਿੱਤਾ ਜਾਂਦਾ ਸੀਗਾ, ਬੁੱਕ ਰੀਡਿੰਗ ਕਰਦੇ ਸੀਗੇ, ਉਹ ਕਲਾਸ ਦੇ ਵਿੱਚ ਇੱਕ ਬੱਚਾ ਖੜ੍ਹ ਕੇ ਬੋਲਦਾ ਸੀਗਾ। ਸਿੰਪਲੀ 5ਵੀਂ 6ਵੀਂ ਵਾਲੇ ਬੱਚੇ ਦਾ ਕੰਮ ਹੈ। ਸੋ ਤੁਸੀਂ ਧਿਆਨ ਰੱਖਣਾ SESAD ਦਾ, ਤਾਂ ਕਿ ਤੁਹਾਡੇ ਪ੍ਰੋਨਾਂਸੀਏਸ਼ਨ 'ਚ ਉਹਨਾਂ ਸਕੋਰ ਘਟਣ। ਓਕੇ। ਤੇ ਦੂਸਰਾ, ਤੁਸੀਂ ਫਲੋ ਦੇ ਵਿੱਚ ਬੋਲਣਾ ਵਾ। ਪਹਿਲਾਂ, ਉਸ ਤੋਂ ਪਹਿਲਾਂ ਤੁਸੀਂ ਜਦੋਂ ਵੀ ਸਟਾਰਟ ਹੁੰਦਾ ਵਾ ਰੀਡ ਲਾਊਡ, ਜਦੋਂ ਵੀ ਸਟਾਰਟ ਹੁੰਦਾ, ਉਸ ਤੋਂ ਪਹਿਲਾਂ ਤੁਸੀਂ ਕੋਸ਼ਿਸ਼ ਕਰਿਆ ਕਰੋ ਜਿਹੜੇ ਵੀ ਔਖੇ ਵਰਡਸ ਆ ਉਹਨਾਂ ਉੱਤੇ ਥੋੜ੍ਹਾ ਫੋਕਸ ਕਰੋ, ਉਹਨਾਂ ਨੂੰ ਧਿਆਨ ਨਾਲ ਪੜ੍ਹੋ। ਬੱਚੋ ਬਲੀਵ ਮੀ, ਹੌਲੀ ਹੌਲੀ ਇੰਪਰੂਵਮੈਂਟ ਜ਼ਰੂਰ ਆਏਗੀ। ਬਸ ਤੁਸੀਂ ਹੌਸਲੇ ਦੇ ਵਿੱਚ ਰਹਿਣਾ ਵਾ। ਓਕੇ, ਥੈਂਕ ਯੂ ਸੋ ਮਚ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਥੈਂਕ ਯੂ ਸੋ ਮਚ।